أعوذ بالله السميع العليم من الشيطان الرجيم بسم الله الرحمن الرحيم صلى الحمد لله رب العالمين الصلاه والسلام على اشرف الانبياء والمرسلين صلوات وعلى اخيه ووزيره وخليفته وابن امه امير المؤمنين بلانت سلوى وعلى سيدة الجليلة مقدسة طاهرة المطهرة عالمة العاملة صديقة الكبرى المدفونة سرا جدا دفنوية دليو راتاي کیا بات ہے یار بابے دا شہر ایس وقت ترائے امام میری سین دے جنازے نال ہیں جیڑی رو رو کیا دی یاری میرا جنازہ راتی جاوے بسم اللہ کرا چاچا بسم اللہ کرا اے علی میری قبر دا نشان ایک نہ بناوے اے علی میری قبر دا پہرا دیوے اے علی منت لاوے ہر رات میرا حسین میری قبر تے گھناوے پر میں محمد دی دی وجہ کیا دی یا علی اج تن می دسایا اج پئی دسیندیاں میں بہو زخمیاں لکھ دفعہ بھائی لکھ دفعہ حسین آنے میری قبر دے سجے سنانے میرے زخمیں دے راڑ دا نائے حسین اے علی منت نہ میں میرے بعد علی کو گھر تھوڑا میں نبی جی دی نکلن دے علی تساں دے او میں ہوندیاں میری کان دا اولا کر بہندی ہے اے علی تساں منے میں کوئی نہیں آونا میری دین شرم ہوندی ہے سونے دا دار بیٹھے ہو سیدا کرے تے سوال کرے نا جواب دیو بھائی جڑی 5-6 سال دی عمر ہے اپنی پاپ حویلی چلی جن بابے دے سامنے نہیں آنی لایا قرآن سرت رکھ لینا اللہ گوائے ہوا بی بی آئی بازار دا محولا 90,000 بے حیا ہاری دا کوئی نہیں بھر جائیا نالا ہے بسم اللہ کران دھی اندے پبل مغزوبات جہران جلن لٹی چٹا دیا لگ سلام ان چاچا سیدہ تیر نساوے آئے بھائی آدے والا میں کلی کلی نہیں نمو بھر جائیں بند کر کے سلوات بہت سونے رونے ہو حکم ملے کہ جو ملے تھا چاچا علماء دل بیمار نہیں مظلوم دی تھی دکھیا ہے تم ویلے تھی
ਸਲਾਮ ਬਾਈ ਬਾਪੂ ਥੋੜ੍ਹਾ ਬਾਅਦ ਵਧਾ ਮੈਂ ਸੋਧੀਆਂ ਦਾ ਤੂੰ ਮੇਰੇ ਥੀਏ ਬਿਮਾਰ ਗਈ ਆਈ ਜਦਾਂ ਨਿਖੜੇ ਨਾ ਵੇ ਮੇਰਾ ਬਤਪੜਾ ਲੱਕ ਦਾ ਪਟਾ ਚਾ ਰੱਬ ਜਾਣੇ ਕੇ ਪੜਾ ਤੂੰ ਮੇਰੇ ਥੀਏ ਬਿਮਾਰ ਗਈ ਆਈ ਜਦਾਂ ਨਿਖੜੇ ਨਾ ਵੇ ਮਾਲਕ ਬਾਬੇ ਦੇ ਦਰਜਾਤ ਕਰਾਂ ਵੱਧ ਪੜਾਂ ਬੋਲ ਮਹਾਦੇਵ ਬਿਮਾਰ ਨਹੀਂ ਮਸਲੂਮ ਦੀ ਧੀ ਦੁਖਿਆਏ ਹੂੰ ਵੇਲੇ ਥੀ ਬਿਮਾਰ ਗਈ ਆਈ ਜਦਾਂ ਨਿਖੜੇ ਨਵੇ ਮੇਰਾ ਨਹੀਂ ਕਰੋ ਕੀਤਾ ਕਾਜਲੀ ਮੈਂ ਸਦਾ ਖਵਾਜਾ ਜੇ ਕੋਈ ਤੁਰਦੇ ਉੱਠ ਤੂੰ ਹਿਦਾਇਤ ਵਰ ਵੀ ਚਾਦਰ
ਦਾਰੇ ਮੇਰਾ ਹੱਥ ਰੱਖਵਾ ਔਰ ਇਸ ਦੇ ਕਦਮਾਂ ਤੇ ਕੀਤਾ ਏ ਬੁਰਕਾ ਸਾਇਆ ਸਮਾਲਾ ਆਦੀਏ ਜੁਲਦੇ ਤਾਂ ਸਹੀ ਖਿੱਦੀ ਨਾਲ ਵਹਿੰਦਾ ਸ਼ਾਹ ਬਚੜਾ ਚੋਟੀਆਂ ਚੋਟੀਆਂ ਵਾ ਜਵਾਨੀ ਹੋ ਗਈ ਬਾਈ ਸਾਡੀ ਬੰਦ ਮੈਂ ਬੀਆ ਫੜਦਾ ਸੋਹਣੇ ਰੁਨੀਓ ਗਾਜ਼ੀ ਦੀ ਮਾਂ ਕੋ ਪਤਾ ਲੱਗੇ ਹੁਸੈਨ ਵਤਨ ਛੁੜੇ ਨੇ ਬੀਬੀ ਉਠਾਈ ਜਿਥਾਲ ਮਾਲ ਖੜਾਈ ਗਾਜ਼ੀ ਮੇਰਾ ਸਲਾਮ ਅੰਮਾ ਮੇਰੇ ਲੱਖ ਸਲਾਮ ਅਲਮਾਲਾ ਜੀ ਅੰਮਾ ਮੈਂ ਸੁਣੇ ਹੁਸੈਨ ਵਤਨ ਛੁੜੇ ਲੈ ਅੰਮਾ ਤੁਸਾਂ ਸੱਚ ਸੁਣਾਏ ਬੀਬੀ ਆਦੀ ਨਾਲ ਕੌਣ ਕੌਣ ਪਹਿਵੈਂਦੇ ਜਿਹੜਾ ਕਦਾ ਮੈਨੂੰ ਨਾ ਮੇਰੋ ਦੇਖੇ ਗਾਵੀ ਆਦੇ ਅੰਮਾ ਮੈਂ ਨਾਲ ਬੀਬੀ ਆਦੀ ਨਵੀਂ ਗੱਲ ਨਹੀਂ ਪੁਰਾਣੀ ਰਿਵਾਇਤ ਸਰਦਾਰ ਤੁਰੇ ਨੌਕਰ ਕਨਾਲ ਵਹਿੰਦੇ ਜੀ ਕਰਾ ਅੰਮਾ ਅਲੀ ਅਕਬਰ ਨਾਲ ਬੀਬੀ ਆਦੀ ਜ਼ਿੰਦਗੀ ਦਰਾਜ਼ ਹੋਵੇ ਸਾਰੀ ਹਵੇਲੀ ਦਾ ਦੂਜਾ ਮੁਹੰਮਦ ਹੈ ਅਮੀਰ ਕਾਸਿਮ ਨਾਲ ਆਦੀ ਜ਼ਿੰਦਗੀ ਦਰਾਜ਼ ਹੋਵੇ ਸਮਾ ਔਖਾ ਪਲ ਆਉਣ ਨਾਲ ਮੁਹੰਮਦ ਨਾਲ ਮੁਹੰਮਦ ਹਨਫੀਆ ਨਾਲ ਮੁਸਲਿਮ ਭਰਾ ਨਾਲ ਅੱਲਾ ਗਵਾ ਸੱਜੀ ਅੱਖ ਚਮਕਿਆ ਦੀ ਮੈਂ ਨਵੀਂ ਗੱਲ ਸੁਣੀ ਹੈ ਸੱਚ ਦੱਸ ਜ਼ੈਨਾ ਵੀ ਨਾਲ ਤਿਆਰ ਜੀ ਭਾਈ ਜੀ ਚਾਚਾ ਬਹੁਤ ਸੋਹਣੇ ਰੋਂਦੇ ਬੈਠੇ ਹਾਂ ਮਾਂ ਆਲੀਆ ਬੀਬੀ ਤਿਆਰ ਇਹਨਾਂ ਦੀ ਮੈਨੂੰ ਦੇਖ ਮੈਂ ਕੌਣ ਅੰਮਾ ਤੂੰ ਬਾਏ ਬੀਬੀ ਆਦੀ ਮੇਰਾ ਕੋਈ ਤੈਲੇ ਤੇ ਹੱਕ ਅੰਮਾ ਹੁਕਮ ਕਰੋ ਬੀਬੀ ਆਦੀ ਇੱਥੇ ਨਹੀਂ ਸ਼ਰੀਫਾਂ ਦੇ ਵਾਦਾਂ ਦੇ ਕੋਈ ਗਵਾਹ ਹੋਣੇ ਗਾਜ਼ੀ ਦੇ ਮੁਰੀਦ ਬੈਠੇ ਹੋ ਮੈਂ ਆਦਰਾਂ ਨਾ ਮਾਂ ਉਮਲ ਬਣੀ ਨੋਵੇ ਤਾਂ ਪੁੱਤਰ ਅਬਾਸ ਹੋਣੇ ਪੁੱਤਰ ਦੇ ਹੱਥ ਚ ਨੱਪ ਕੇ ਕਬਰੇ ਮੁਹੰਮਦ ਤੇ ਮਾਂ ਘੇ ਲਈ ਅੰਮਾ ਮੰਗੋ ਬੀਬੀ ਆਦੀ ਇੰਜ ਨਹੀਂ ਦੋਏ ਹੱਥ ਨਬੀ ਦੀ ਕਬਰ ਤੇ ਰੱਖ ਆਏ ਹੁਸੈਨਾਬਾਦ ਵਾਲੇ ਅੱਲਾ ਗਵਾਏ ਅਬਾਸ ਦੋਏ ਹੱਥ ਨਬੀ ਦੀ ਕਬਰ ਤੇ ਰੱਖੇ ਨਾ ਅੰਮਾ ਹੁਣ ਮੰਗੋ ਮੂੰਹ ਚਮਕਿਆ ਦੀ ਫੜੀ ਮਾਂ ਦੀ ਗੱਲ ਗੌਰ ਨਾਲ ਸੁਣ ਤੇਰੀ ਆਸ ਤੇ ਨਾਨਕੇ ਵਤਨ ਤੋਂ ਪਿਆ ਤੁਰਦਾ ਪੁੱਤਰ ਨਬੀ ਦਾ ਪੁਰ ਅਮਨ ਮਾਹੌਲ ਦੀਆਂ ਪਲੀਆਂ ਕੂਹੇ ਆਸਰਾ ਪਏਗਾ ਵਾਹ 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 ਵੱਧ ਪੜਾ ਹੀ ਪਹਿਲਾ ਸਫ਼ਰ ਸਕੀਨਾ ਦਾ ਫਰਮਾਨ ਨਹੀਂ ਮਾਂ ਉਜੜੀ ਦਾ ਤੇਰੀ ਜ਼ਿੰਦਗੀ ਵਿੱਚ ਹਾਏ ਥੱਕ ਨਹੀਂ ਯਾਰ ਮਹਿਫੂਜ਼ ਰਹੇ ਪਰਦਾ ਖਾਤੂਨ ਯਾਰ ਇਹ ਨਹੀਂ ਰੋਂਦੇ ਹੋ ਤੁਸੀਂ ਜੀ ਚਾਚਾ ਜੀ ਜੀ ਸੋਹਣੇ ਰੁਣੀਓ ਪਾਣੀ ਦੀ ਅਸੀਅਤ ਜਹਾਜ਼ ਆਸੀਆ ਕਾਏ ਜਨ ਨਿਭਾ ਕੇ
چاہ لکھ دفعہ میں وقت پڑا ہے بند نہ سن اگلا سن ماں اٹھی کھڑی پتر دے گل نہیں پائی کھڑی سجی اک چمدی کھڑی زیادہ پڑ گیا تھوڑا ہور پڑھنا وطن بڑے پیارے ہوں دے بے حدیث رسول سکلین ہے بندہ جتنا ایماندار ہوئے اتنا وطن نال پیار کر دے جن سمجھ آوے میری گل دی حسین تو ود کے کوئی ایماندار ہے تے وطن مدینہ چاچا جنگل چوے نہ کہیں سجن دی قبر جنگل اختر شاہ جی بندے جنگل نہیں چھڑ دے ساری اپنی رشتے داری ہے چاچا ڈی آئی خان اتھے بڑی قتل و غارت ہے مومنہ کو شہید کر دے پین ہر روز اپنے رشتے دار ان مینوں کو آکھے میرے کول چلو جڑے کچھ میں فردا تواری مدد کرے سا قریبی رشتے دار رو کے دن یار اسا تے تیرے کول ونجوں قبر کن کن ونجوں ممبر حسین دی قسم اسا تے ونجوں حسین نے قبر چھوڑی ہیں نانے مصطفیٰ دی ماں سیدہ دی حسن مجتبہ دی ایک جملہ لمنہ تھی وجہ اٹھ بہ گئے پرددار سوار پہ تھینن صرف چاچائیو کچھ پڑھنا ہے جو بی بی پاک سوار کے میں تھے مسافر شام بھائی جی میرا ٹائم کتنا بچ گیا میں زیادہ پڑ گیا اٹھ بہ گئے پرددار سوار ہو گئے حسین دی دھی رٹھے ہنے اٹھ اٹھن والے اٹھ آئی جتھے ڈاڈی ام البنین بیٹھی اس ڈاڈی دی ہاتھ چمکیا دی اتھے نہ بہ میرے نال وڈے درد جل کیوں ادی تھوں سجن گزر سن جیویں جیویں سجن دیاں سواریاں گزرن تو دسے میں گلے دے ساں جناب ام البنین ادن تو حسین دی دھی ہے تیرے حکم تے انکار ہی کوئی نہیں پر تیری منت کریں دیا آپ بائیں تے دے سجنہ کو گلے دادی تو سب کیوں نے وجل دے آدھیے میں تیرے بابے کو ٹردہ برداشت جڑا بندہ دھی رکھ دے ہو سر چاوے دادی دے کو ہاتھ بن کے دیے تے کو تکلیف نہ دے وہاں جائیں لے دا اکبر ٹر گئے میں کو ڈس دا تھوڑائی آئے جوانی ہوئی بھائی جناب ام البنین ادن اچھا میں جڑ دیاں پر میری ایک شرط ہے داری کیڑی شرط غازی دی اما دی تو روسے نہیں داری انصاف کر یعقوب دا ایک یوسف نکھڑا اللہ دا نبی رو رو وکھی سفید کر بیٹھا میرے ٹر دے پین 18 فخر یوسف میں رووے نہیں چھوٹیاں دھیا لے ڈالی سر چمکیا دیے تو مدینے رو سے پیو سارا راہ رو سیا واہ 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 آدھیے ڈالی میں کوشش کرے سن رو سا ممبر گواہے وڈے در تیا بیٹھی سب تو پہلے چاچا بادشاہ حسین دا گھوڑا گزرا سن دیو شاید جملہ پڑھ دے ماں ان بیٹھی غریب حسین دی دھی جیویں تھکو یا مسافر بہر ہے لکھ سلام ہے نا بھائی تو آکو سب تو پہلے بادشاہ حسین دا گھوڑا گزرا عمر بنی نہ دیے بابا ٹرا بہن دئی
ਧੀਆਲੇ ਉੱਠੀ ਖੜੀ ਨਿਕਲ ਕੇ ਹੱਥ ਮੱਥੇ ਤੇ ਰੱਖਿਆ ਦੀਏ ਜਿੱਥਾ ਪੈਰ ਹੋਵੇ ਸੁਥਾ ਹੀ ਖੈਰ ਹੋਵੇ। ਉਹਨਾਂ ਦਾ ਬਾਬਾ ਜਿਹੜੀ ਮਾਮਲਾ ਚ ਬੈਠੀ ਹੈ ਭਾਈ ਜੀ ਸੋਹਣੇ ਰੋਣੇ ਉਹ ਤੁਹਾਡੀ ਮੁਹੱਬਤ ਇੱਕ ਲਫ਼ ਜ਼ਿਆਦਾ ਦੂਸਰੇ ਨੰਬਰ ਤੇ ਸਖੀ ਅਬਾਸ ਦਾ ਘੋੜਾ ਗੁਜ਼ਰਾ ਅਮਲ ਬਨੀਨ ਹੋ ਕਰਕੇ ਆਦੀ ਚਾਚਾ ਪੀ ਵੈਂਦੀ ਆਦੀ ਤੇਰਾ ਪੁੱਤਰੇ ਮੇਰਾ ਕੁਝ ਨਹੀਂ ਲੱਗਦਾ। ਅੱਲਾ ਗਵਾ ਤੀਸਰੇ ਨੰਬਰ ਤੇ ਅਮੀਰ ਕਾਸਿਮ ਦੀ ਸਵਾਰੀ ਚਾਚੇ ਦਾ ਲਾਲ ਟੁਰਾ ਵੈਂਦੀ ਹੱਥ ਬਣ ਕੇ ਆਦੀ ਅਕਬਰ ਨਾ ਆਵੇ ਸ਼ਾਦੀ ਤੇ ਘਿਰਨ ਤੂੰ ਲਗਾ ਵੇ। ਮਿੰਬਰ ਗਵਾ ਚੌਥੇ ਨੰਬਰ ਤੇ ਆਉਣ ਤੇ ਮੁਹੰਮਦ ਦੇ ਘੋੜੇ ਗੁਜ਼ਰੇ ਪੁੱਫੀ ਦੇ ਨਾਲ ਤੁਰੇ ਵੈਂਦੇ ਨੀ ਹੱਥ ਬਣ ਕੇ ਆਦੀ ਕਈ ਮੰਜ਼ਲ ਤੇ ਬਿਮਾਰ ਭੇਣ ਕੋ ਖਤ ਲਿਖ ਛੁੜਾਏ। ਸਹੀ ਦਾਦਾ ਅੱਲਾ ਗਵਾ ਅਲੀ ਅਕਬਰ ਜਾਣ ਕੇ ਆਖਰ ਤੇ ਘੋੜਾ ਗੁਜ਼ਾਰੇ ਜਿਹੜੇ ਭੇਣੀ ਵਾਲੇ ਫਿਰਾ ਬੈਠੇ ਅਕਬਰ ਟੁਰਾ ਲੱਗੇ ਮੁੱਲ ਬਣੀ ਤੜੀਆਂ ਟੇਕ ਉੱਠੀਏ ਆਦਿ ਇਹ ਬਿਮਾਰ ਜਾਂਦੇ ਵਾਸਤੇ ਆਈ ਬੈਠੀਆਂ ਹੋਏ ਵੰਡੇ ਦਾ ਫਿਰ ਆਈ ਪੁਰਾ ਵੈਣ ਲਈ ਅੱਲਾ ਗਵਾਏ ਅਕਬਰ ਨਾਲ ਨਹੀਂ ਬੋਲੀ ਡਾਲੀ ਦੇ ਗੱਲ ਬਹੀ ਪਈਆਂ ਨੇ ਆਦਿ ਡਾਲੀ ਸੋਹਣੇ ਜਵਾਨ ਖੁਲਾ ਕੇ ਗੁਸੈਯਾ ਦਸਾ ਦੀਏ ਅੱਲਾ ਦਾ ਸੁਣੇ ਬਿਮਾਰੇ ਤੇ ਗੁੱਸਾ ਦੇ ਦੀਏ ਅੱਲਾ ਗਵਾਏ ਅਕਬਰ ਘੋੜੇ ਦੀ ਜ਼ੀਰ ਛੋੜੀ ਅਕਬਰ ਭੇਣ ਦੇ ਗੱਲ ਬਹੀ ਪਈਆਂ ਭੇਣ ਫਿਰਾ ਮਿੱਟੀ ਤੇ ਠੜੇ ਨੀ ਮੁਹੰਮਦ ਦਾ ਰੌਜ਼ਾ ਹਲਈ ਗਾਜ਼ੀ ਮਹਾਰਾ ਰੋਕੀਏ ਸ਼ਬੀਰ ਆਦੇ ਰੁਕ ਕਿਉਂ ਗਏ ਆਦੇ ਪਹਿਲੀ ਮੰਜ਼ਲ ਤੜੂ ਕਸੀਏ ਥੀ ਗਏ ਨੀ ਅਕਬਾਰੀ ਮਰ ਗਏ ਬਿਮਾਰੀ ਮਰ ਗਈ ਹੈ ਬੀਬੀ ਜ਼ੈਨਬ ਖੜੇ ਉਠ ਦੁੱਲਹ ਪਾਈ ਹੈ ਆਦੀ ਇਹ ਗਾਜ਼ੀ ਮੈਦਾ ਉਠ ਬਹਾ ਓ ਮੈਦਾ ਅਕਬਰ ਮਰ ਜੀਓ ਜੀਓ ਉੱਠਿਆ ਭਾਈ ਘਾਰੇ ਭਾਈ ਘਾਰੇ ਸਾਡੀ 56 ਸਾਲ ਦਾ ਬੁੱਢਾ ਲੱਪੀ ਹੋਏ 6.5-7 ਸਾਲ ਦੀ ਧੀ ਦੇ ਹੱਥ 'ਚ ਲੱਪੀ ਖੜੇ ਵੱਡੇ ਦਰਦ ਖੜੇ ਅੰਧਾਰਾ ਛਾ ਗਏ ਧੀ ਆਵੇ ਹੁਸੈਨ ਧੀ ਕੁਚਾ ਚ ਸਬਰ ਦੀ ਤਲਕੀਨ ਕੀਤੀ ਹੈ ਸੁਣਾ ਦੇਵਾਂ ਸਹੀ ਅਦਾ ਦੇ ਹੋਵੇਂ ਰੱਬ ਦੇ ਹਵਾਲੇ ਧੀ ਮਾਤਮ ਹਾਏ ਹੁਸੈਨ ਅੱਜ ਰੋ ਵੰਡਵੀਆਂ ਦਾ ਕੱਲ ਪ੍ਰਸਿੱਧ ਥਾਈ ਮਜਲਿਸ ਹੋਵੇ 7 ਸਾਲ ਦੀ ਧੀ ਘਰ ਤੇ ਕਹਾਵੇ ਆਪਣੀ ਚੰਦ ਤੇ ਖਿਲਵੇ ਸਾ ਸੈਯਦਾ ਦਾ 7ਵੀਂ ਗੁਨਾਹ ਵੀ 8ਵੀਂ ਕੋ ਦੇਖੇ 8ਵੀਂ ਗੁਨਾਹ ਵੀ 9ਵੀਂ ਕੋ ਦੇਖੇ 9ਵੀਂ ਗੁਨਾਹ ਵੀ 9ਵੀਂ ਦੇ ਠਲਦੇ ਦੁਪਹਿਰਾ ਤਾਈ ਦੇਖੇ ਤੇ ਬਾਬਾ ਦੁਪਹਿਰਾ ਤੋਂ ਬਾਅਦ ਸੈਯਦਾ ਦਾ ਗੱਡਾ ਦੀ ਨਹਾਵੀ ਉਤੋਂ ਸਖਤੀ ਆਧਾਰੀ ਚੱਲ ਪਾਵੇ ਗੱਡਾ ਦੀ ਹਮ ਲੋਕ
सच्चाई कागज़ पे नहीं लिखते, हम लोग तो सच्चाई कागज पे नहीं लिखते, कुछ लोगों ने नेज़े पे तारीख लिखी है और